यस बेटे, अज आपां पहलां थोड़ा जिहा रीडिंग करदे आं ते समझदे आं बेबे वारतक ले। साहित माला बुक दे विच इक काव्य रचनावां हन, इक वारतक लेख हन। वारतक लेख हुंदे ने जिंदगी चों छोटे छोटे प्रसंग लैके जिंदगी दे तजर्बियां दे आधार ते अजिहियां गल्लां अजिहियां तर्क कढ के जे विचार पेश किते हुंदे ने लेखक दे द्वारा, जिस नूं जदों विद्यार्थी पढ़दे ने ओह पढ़न दे बाद विद्यार्थी ओहनूं जीवन विच धारण करदे ने कि अपनी जीवन जांच असीं किस तरह इहदे अनुसार सुंदर बनाउणी है और रिश्तियां दी अहमियत नूं समझना है, जिंदगी दे किहड़े रस्ते ते चलना है, कुराए रस्ते तों हट के अपनी सही दिशा वल चलना है। इन्हां वार्तक लेखां तों सानूं जिंदगी जीउण दी सीध मिलदी है, अगवाई मिलदी है। जिवें तुसीं पहला वार्तक लेख किहड़ा पढ़िया सी दसो, वहमी ताया, जिहदे विच आपां पढ़िया सी मनसा राम ताए दे जीवन तों कि वहमां भरमां वाला इंसान किदां जिंदगी जीउंदा। फिर एक होर वार्तक लेख पढ़ी, मुड़ वेख्या पिंड अपने जन्म भूमि नूं याद करना, और जन्म भूमि नूं याद करके अपनी मिट्टी दा मोह, रिश्तियां दी अहमियत, रिश्तियां दे मिठे कौड़े तजर्बे, ठीक है, उन्हां नूं सांझा कीता। हुण अज आपां जिहड़ा वार्तक लेख पढ़ना है इह तुहाडे सिलेबस दे अकॉर्डिंग लास्ट चैप्टर है। इहदे अकॉर्डिंग आपां इस टर्म दे विच वनमा क्वेश्चन करांगे और फाइनल टर्म दे विच वड्डे क्वेश्चन, क्योंकि वार्तक लेख ते इकांगी विचों वड्डे प्रश्न आए ते इक वार प्रश्न आए, ठीक है। हुण बेबे वार्तक लेख की है ध्यान नाल सुनो, डॉक्टर हरपाल सिंह पन्नू दा लिखा होया, पन्नू सॉरी हरपाल सिंह पन्नू दा लिखा होया वार्तक लेख है। पहला हरपाल सिंह दे बारे पढ़ लिए, लेखक दे बारे पढ़ना जरूरी है, ओहदे अकॉर्डिंग क्वेश्चन आंसर आने हैं। जिवें कवि विधाता सिंह धीर दे बारे पढ़िया कि ओह कवि दरबारां दी शान होए ने, उन्होंने स्टेजी कविता ज्यादा लिखी है। हुण हरपाल सिंह पन्नू का जन्म 20 जून 1953 नूं, पिता रण सिंह, रण का मतलब समझ लो जंग का मैदान, पिता का नाम की है रण सिंह ते माता रायपुर के घर पिंड घग्गा जिला पटियाला विच होया। ये किहदा जन्म? हरपाल सिंह पन्नू का। हुण तुसीं जिहड़े वार्तक लेख ऑलरेडी पहला कर चुके हो, सिलेबस च नहीं है, हुण तुहाडे सेकेंड टर्म दे विच कोई वार्तक लेख है किहड़ा? बेबे जी। टाइटल की है? बेबे जी। बेबे जी का मतलब की है? माता जी, ठीक है, कि मदर का अपने बच्चों नाल कितना प्यार हुंदा है, कि बच्चे घर च होणगे तो रौनक है। बेबे जी नूं लगदा जे बच्चे ने तो घर विच स्वर्ग है, ते बच्चों का विछोड़ा भी झल्लिया नहीं जाता। ये तुहानूं सब नूं पता है कि माँ जिहड़ी है ममता की मूरत है, जिहदे हर हर अंदाज विच प्यार दी झलक मिलदी है, हर अंदाज विच। क्लियर है? यही इस वार्तक लेख च पढ़ना है। हरपाल सिंह पन्नू ने यही सच्चाई बयान कीती है कि जिहड़े माता जी ने, मदर ने, बेबे जी ने, जिन्हां नूं पुराने जमाने च बेबे जी कहा जांदा सी जी, ओह इन्ना बच्चों नूं प्यार करदे आ, ते बच्चों का भी कोई फर्ज बनता है कि बच्चे माता दीआं कुर्बानियां नूं भुला ना देण, वड्डे हो के उहनां दे आग्याकारी बनन। ਇਹ ਲੈਸਨ ਸਾਨੂੰ ਇਹ ਜੀਵਨ ਜਾਂਚ ਸਿਖਾਉਂਦਾ, ਇਹ ਪ੍ਰੇਰਣਾ ਦੇਗਾ। ਜਦੋਂ ਤੁਸੀਂ ਪੜ੍ਹੋਗੇ ਅਲੱਗ ਅਲੱਗ ਪ੍ਰਸੰਗ ਪੜ੍ਹਨੇ ਹਨ, ਅਲੱਗ ਅਲੱਗ ਪ੍ਰਸੰਗ ਕਿ ਮਾਤਾ ਜੀ ਨੇ ਹਰ ਬਚਪਨ ਤੋਂ ਲੈ ਕੇ ਆਪਣੇ ਲੇਖਕ ਦੇ ਹਰ ਕਦਮ ਤੇ ਉਹਨਾਂ ਦੀ ਕਿੱਦਾਂ ਉਹਨਾਂ ਦੀ ਬਾਂਹ ਫੜੀ, ਉਹਨਾਂ ਨੂੰ ਗਾਈਡ ਕੀਤਾ। ਹਰਪਾਲ ਸਿੰਘ ਪੰਨੂ ਦਾ ਲਿਖਿਆ ਹੋਇਆ ਵਾਰਤਕ ਲੇਖ ਹੈ। ਹਰਪਾਲ ਸਿੰਘ ਪੰਨੂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਧਰਮ ਅਧਿਐਨ ਵਿਭਾਗ ਵਿੱਚ, ਧਰਮ ਅਧਿਐਨ ਕੀ ਹੁੰਦਾ? ਅਲੱਗ ਅਲੱਗ ਡਿਪਾਰਟਮੈਂਟ ਬਣੇ ਹੁੰਦੇ ਆ ਜਿਹੜੇ ਕਾਲਜ ਯੂਨੀਵਰਸਿਟੀਆਂ ਹੁੰਦੀਆਂ, ਉਹਦੇ ਵਿੱਚ ਧਰਮ ਅਧਿਐਨ ਵਿਭਾਗ, ਵਿਭਾਗ ਦਾ ਮਤਲਬ ਹੁੰਦਾ ਡਿਪਾਰਟਮੈਂਟ, ਧਰਮ ਅਧਿਐਨ ਵੀ ਜਿੱਥੇ ਜਿਹੜੀਆਂ ਧਰਮ ਨਾਲ ਰਿਲੇਟਡ ਰਿਸਰਚ ਹੁੰਦੀਆਂ ਨੇ, ਖੋਜਾਂ ਹੁੰਦੀਆਂ ਨੇ, ਥੀਸਿਸ ਲਿਖੇ ਜਾਂਦੇ ਨੇ, ਠੀਕ ਹੈ, ਉਹ ਧਰਮ ਅਧਿਐਨ ਵਿਭਾਗ ਹੈ। ਕਿ ਧਰਮ ਦਾ ਪੂਰਾ ਮੁਲਾਂਕਣ ਕਰਨਾ, ਬਤੌਰ ਪ੍ਰੋਫੈਸਰ ਕਾਰਜਸ਼ੀਲ ਰਹੇ, ਕਾਰਜਸ਼ੀਲ ਮੀਨਸ ਲਗਾਤਾਰ ਕੰਮ ਕਰਦੇ ਰਹੇ, ਸ਼ੀਲ ਪਛੇਤਰ ਲਾ ਕੇ ਹੈ, ਪ੍ਰਗਤੀਸ਼ੀਲ, ਯਤਨਸ਼ੀਲ, ਕਾਰਜਸ਼ੀਲ, ਠੀਕ ਹੈ। ਤੇ ਅੱਗੇ ਜਾ ਕੇ 9th 10th ਕਲਾਸ ਤੁਸੀਂ ਅਗੇਤਰ ਪਛੇਤਰ ਮੇਨ ਟੋਪਿਕ ਹੈ 4 ਫਾਰਮਾਤ ਦਾ, ਉਹਦੇ ਚ ਸ਼ੀਲ ਪਛੇਤਰ ਕੀ ਹੋਏਗਾ? ਕਾਰਜਸ਼ੀਲ, ਯਤਨਸ਼ੀਲ, ਪ੍ਰਗਤੀਸ਼ੀਲ।
और यूजीसी दे बुद्धिस्ट स्टडीज यूजीसी एक डिग्री है जेडी डिग्री कंप्लीट करना जरा कैंडिडेट है ना वो प्रोफेसर बनता है अते सेंटर फॉर गुरु नानक स्टडीज दे डायरेक्टर वजो सेवा निभा रहे ने आप दी दिल्ली यूनिवर्सिटी गुरु नानक देव यूनिवर्सिटी अमृतसर ते धर्म ध्यान यूनिवर्सिटी कुम ईरान दे विजिटिंग प्रोफेसर भी हैं मेन टॉपिक की उन्हां दा धर्म ध्यान बारे उन्हां दी प्रमुख किरतां गुरु नानक दा कुदरत सिद्धांत देखो गुरु नानक देव जी दे विचारां नूं भी उन्होंने पहल दित्ती ए लेखक ने गुरु नानक देव जी दा कुदरत सिद्धांत सिख धर्म विच काल ते अकाल दा सिद्धांत काल हुंदा समा काल मीन समा अकाल मीन जदों जिहड़ा काल तो रहत होए जिहड़ा काल तो बिना होए उहनूं अकाल कहिंदे आ उहदा सिद्धांत भारत दे पुरातन धर्म एक सर्वेखण हन सर्वेखण मीन सर्वे गौतम ते तासकी तक आठ तो बंदगी तक विश्व चिंतक रविंद्रनाथ टैगोर आदि प्रसिद्ध पुस्तकें रविंद्रनाथ टैगोर की जीवनी भी उन्होंने लिखी उन्होंने रविंद्रनाथ टैगोर की जीवनी जड़ी है प्रेरणा स्रोत लगी ना उन्होंने विचारों उन्होंने पहल दी हूँ आप गल करिए बेबे वार्तक लेखक लेखक ने कहना की चाहिए पहले पैरों के दिता है कि बेबे जी का लेखक न कि मोह रहा लेखक चार पांच साल उम्र तक अपना बचपन कहता लेखक कहना मैनू याद है पहला पैरा समझो ध्यान नाल चार पांच साल की उम्र तक दा सारा बचपन मैनू याद है बेबे सिर पर घड़ा चुकी बेबे दा हर अंदाज कोई उपर पानी भरन जांदी ता हर गेड़ मैं उसते कमीज की कन्नी फड़ लैंदा जिवें छोटे बच्चे कन्नी फड़ के जांदे कि मैं कितें पल्ला ना छुड़ा देवां अपनी मदर तो विछड़ना जावां कन्नी फड़नी आ पल्ला फड़ लैणा शर्ट दा किनारे ते वी नाल नाल तुरे जाणा ਜਦੋਂ ਲੇਖਕ ਛੋਟਾ ਹੁੰਦਾ ਸੀ ਟੁਰੀ ਜਾਂਦਾ ਨਾਲ ਨਾਲ ਟੁਰੀ ਜਾਂਦਾ ਕਈ ਵਾਰ ਲੱਤਾਂ ਵਿੱਚ ਉਲਝ ਕੇ ਡਿੱਗਦਾ ਹੁਣ ਜਦੋਂ ਕੰਨੀ ਬੜੀ ਕਈ ਵਾਰ ਲੱਤ ਵਿੱਚ ਲੱਤ ਅੜ ਜਾਂਦੀ ਮਦਰ ਦੇ ਤਾਂ ਡਿੱਗ ਵੀ ਜਾਂਦਾ ਤੇ ਡਿੱਗਦਾ ਤੇ ਬੇਬੇ ਡਿੱਗਣੋਂ ਮਸਾਂ ਬਚਦੀ ਬੇਬੇ ਨੂੰ ਵੀ ਡਿਗਾ ਦਿੰਦਾ ਆਪ ਵੀ ਡਿੱਗਦਾ ਤੇ ਬੇਬੇ ਨੂੰ ਵੀ ਡਿਗਾ ਦਿੰਦਾ ਕਦੋਂ ਜਦੋਂ ਬਚਪਨ ਵਿੱਚ ਚਾਰ ਪੰਜ ਸਾਲ ਦਾ ਸੀ ਲੇਖਕ ਆਪਣਾ ਐਕਸਪੀਰੀਅੰਸ ਸਾਂਝਾ ਕਰਦਾ ਕੌਣ ਹੈ ਲੇਖਕ ਡਾਕਟਰ ਹਰਪਾਲ ਸਿੰਘ ਪੰਨੂ अपनी मां दे नाल बिताए हुए पल मां ने किवें उहदी बचपन विच देख रेख कीती ते किवें उह बचपन विच जदों चार पांच साल दा सी अपनी मां दी कमीज़ दा कन्ना कन्नी पकड़ के तुरदा सी पल्ला नहीं सी छड़दा जदों बेबे घर विच हुंदी तां दिन रात त्योहार वांग जापदे कहिंदा माता पिता नूं घर दीआं रौनकां ने कहिंदे जदों बजुर्ग हो जांदे उहनां नूं की मंनदे आ इह तां घर दा की हन दस सकदे हो ਕੀ ਕਹਿੰਦੇ ਆ ਜਦੋਂ ਬਜ਼ੁਰਗ ਹੋ ਜਾਂਦੇ ਕਿ ਬਜ਼ੁਰਗ ਤਾਂ ਘਰ ਦਾ ਤਾਲਾ ਨੇ ਘਰ ਦਾ ਤਾਲਾ ਜਿੰਦਰਾ ਮੰਨਦੇ ਕਿ ਘਰ ਬਜ਼ੁਰਗ ਬੈਠੇ ਨੇ ਨਾ ਸਾਨੂੰ ਕੋਈ ਫਿਕਰ ਨਹੀਂ ਹੈ ਅਸੀਂ ਕਿਤੇ ਬੇਫਿਕਰ ਹੋ ਕੇ ਆ ਜਾ ਸਕਦੇ ਉਹਨਾਂ ਨੂੰ ਘਰ ਦਾ ਤਾਲਾ ਮੰਨਦੇ ਆ ਪਰ ਇਹ ਆ ਤਾਲਾ ਮੰਨ ਕੇ ਇਹ ਨਹੀਂ ਹੈ ਕਿ ਉਹਨਾਂ ਦੀ ਰਿਸਪੈਕਟ ਹੀ ਖਤਮ ਕੀਤੀ ਜਾਏ ਉਹੀ ਬਜ਼ੁਰਗ ਨੇ ਨਾ ਤੇ ਜੇ ਆਪਾਂ ਸੋਚ ਲਈਏ ਕਿ ਅਸੀਂ ਵੀ ਤਾਂ ਬਜ਼ੁਰਗ ਹੋਣਾ ਫਿਰ ਕਿੱਦਾਂ ਰਿਸਪੈਕਟ ਘੱਟ ਜਾਏਗੀ ਬਜ਼ੁਰਗਾਂ ਦੀ ਕਿਉਂਕਿ ਤਾਂ ਜ਼ਿੰਦਗੀ ਦੀਆਂ ਸਟੇਜਸ ਨੇ ਬਚਪਨ ਬੀਤਿਆ ਵਾਪਸ ਨਹੀਂ ਆਉਣਾ ਜਵਾਨੀ ਬੀਤੀ ਵਾਪਸ ਨਹੀਂ ਆਉਣੀ ਫਿਰ ਬੁਢਾਪਾ ਆ ਜਾਣਾ ਹੈ ਜਦੋਂ ਬੇਬੇ ਘਰ ਹੁੰਦੀ ਤਾਂ ਦਿਨ ਰਾਤ ਤਿਉਹਾਰ ਵਰਗੇ ਲੱਗਦੇ ਦਿਨ ਰਾਤ ਸਮਾਸੀ ਸ਼ਬਦ ਹੈ ਓਪੋਜ਼ਿਟ ਵਿਰੋਧੀ ਅਰਥ ਰੱਖਦਾ ਪੜ੍ਹਦੇ ਖੇਡਦੇ ਡੰਗਰ ਚਾਰਦੇ ਡੰਗਰ ਚਾਰਨਾ ਵੀ ਜਦੋਂ ਪਹਿਲੇ ਜ਼ਮਾਨੇ ਦੀ ਗੱਲ ਕੀਤੀ ਹੈ ਕਿ ਜਦੋਂ ਪਸ਼ੂਆਂ ਦੀ ਦੇਖ ਰੇਖ ਵੀ ਘਰ ਵਿੱਚ ਹੀ ਹੁੰਦੀ ਸੀ ਘਰ ਵਿੱਚ ਹਰ ਇੱਕ ਨੇ ਪਸ਼ੂ ਰੱਖੇ ਹੁੰਦੇ ਸਨ ਡੰਗਰ ਚਾਰਦੇ ਖੇਤੀ ਵਿੱਚ ਹੱਥ ਵਟਾਉਂਦੇ ਹੱਥ ਵਟਾਉਣਾ ਹੁਣ ਮੁਹਾਵਰਾ ਹੈ ਹਾਹਾ ਭਾਗ ਮਦਦ ਕਰਨੀ ਹੁਣ ਆਪਾਂ ਬੱਚਿਆਂ ਨੂੰ ਗਾਈਡ ਕਰਦੇ ਹਾਂ ਕਿ ਜਦੋਂ ਵਿਹਲਾ ਸਮਾਂ ਹੋਵੇ ਤਾਂ ਆਪਣਾ ਮਾਤਾ ਪਿਤਾ ਦੇ ਕੰਮ ਵਿੱਚ ਕੀ ਕਰਨਾ ਚਾਹੀਦਾ ਬੇਟੇ ਹੱਥ ਵਟਾਉਣਾ ਚਾਹੀਦਾ ਮਦਦ ਕਰਨੀ ਦਰਖਤਾਂ ਤੇ ਚੜ੍ਹਦੇ ਅੱਛਾ ਜਦੋਂ ਨਿਊ ਟੈਕਨੋਲੋਜੀ ਨਹੀਂ ਸੀ ਆਈ ਨਾ ਹੀ ਮਨ ਪਰਚਾਵੇ ਦਾ ਕੋਈ ਸਾਧਨ ਸੀ ਇਹ ਉਸ ਜ਼ਮਾਨੇ ਦੀਆਂ ਗੱਲਾਂ ਨੇ ਪਾਰਟੀਸ਼ਨ ਤੋਂ ਪਹਿਲਾਂ ਦੀਆਂ ਉਦੋਂ ਬੱਚੇ ਕਿਹੜੀਆਂ ਜਿਹੀਆਂ ਖੇਡਾਂ ਖੇਡਦੇ ਸਨ ਲੁੱਕਣ ਮਿੱਟੀ ਸੌਂਚੀ ਪੱਕੀ ਕਬੱਡੀ ਤੇ ਦੈਨ ਦਰਖਤਾਂ ਤੇ ਚੜ੍ਹਦੇ ਸਨ ਕੋਈ ਫਲ ਫੁੱਲ ਲੱਗਿਆ ਨੇ ਉਹਨਾਂ ਨੂੰ ਤੋੜਨਾ ਇਹ ਪਾਰਟੀਸ਼ਨ ਤੋਂ ਬਾਅਦ ਵੀ ਉਹੀ ਫੈਕਟਰੀ ਆ ਜੇ ਪਾਰਟੀਸ਼ਨ ਤੋਂ ਬਾਅਦ ਵੀ ਹੈ ਬੇਟੇ ਜਿਹੜੇ ਉੱਥੋਂ 1953 ਉਹਦਾ ਜਨਮ ਹੋਇਆ ਉਹਨੇ ਬਾਅਦ ਵਿੱਚ ਆਪਣੇ ਤਜਰਬੇ ਸਾਂਝੇ ਕੀਤੇ
ਠੀਕ ਹੈ ਜਦੋਂ ਲੇਖਕ 4-5 ਸਾਲ ਦਾ ਸੀ ਮੀਨਸ 1960-62 ਦੀ ਗੱਲ ਹੈ ਜਿਵੇਂ ਮੁੜ ਵੇਖਿਆ ਪਿੰਡ ਵੀ ਉਹੀ ਸੀ ਬਲਰਾਜ ਸਾਹਨੀ ਦਾ ਕਿ ਉਹਨੂੰ 40 ਸਾਲ ਬਾਅਦ ਆਪਣਾ ਜਨਮ ਭੂਮੀ ਦੇਖਣ ਦਾ ਮੌਕਾ ਮਿਲਿਆ ਤੇ ਉਹਨੂੰ ਸਾਰਾ ਬਚਪਨ ਦੀਆਂ ਤਸਵੀਰਾਂ ਸਾਕਾਰ ਹੋ ਗਈਆਂ ਕਿ ਕਿਵੇਂ ਉਹ ਤੂਤਨੀਆਂ ਬਣਾ ਕੇ ਆਪਣੇ ਸਲਵਾਰਾਂ ਦੇ ਪਹੁੰਚਣੇ ਵਿੱਚ ਤੂਤਨੀਆਂ ਬਣਾ ਕੇ ਇੱਕ ਦੂਜੇ ਦੇ ਮਾਈਕ ਬਣਾ ਕੇ ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰਨੇ ਉਹ ਸਿੱਟੇ ਤੋੜ ਕੇ ਪਹੁੰਚਿਆਂ ਵਿੱਚ ਘੁਸੇੜ ਦੇਣਾ ਅਜਿਹੀਆਂ ਹਰਕਤਾਂ ਕਰਕੇ ਉਹਨਾਂ ਨੂੰ ਆਨੰਦ ਆਉਂਦਾ ਕਿਉਂਕਿ ਪਹਿਲਾਂ ਟੈਕਨੋਲੋਜੀ ਇੰਨੀ ਐਡਵਾਂਸ ਨਹੀਂ ਸੀ ਉਹਨਾਂ ਦੇ ਲਈ ਮਨ ਪਰਚਾਵੇ ਦੇ ਸਾਧਨ ਅਜਿਹੀਆਂ ਖੇਡਾਂ ਸਨ ਦਰਖਤਾਂ ਤੇ ਚੜ੍ਹਦੇ ਉਤਰਦੇ ਛਾਲਾਂ ਮਾਰਦੇ ਇਹੀ ਉਹਨਾਂ ਦੀ ਚੰਗੀ ਕਸਰਤ ਸੀ ਇਹੀ ਉਹਨਾਂ ਦੀ ਐਕਸਰਸਾਈਜ਼ ਸੀ ਇਹੀ ਉਹਨਾਂ ਦਾ ਮਨ ਪਰਚਾਵੇ ਦੇ ਸਾਧਨ ਸਨ ਦਰਖਤਾਂ ਤੇ ਚੜ੍ਹਨਾ ਛਾਲਾਂ ਮਾਰਨੀਆਂ ਨੱਚਣਾ ਟੱਪਣਾ ਕੁੱਦਣਾ ਨਹਿਰ ਵਿੱਚ ਛਾਲਾਂ ਮਾਰਦੇ ਉਦੋਂ ਛੋਟੀਆਂ ਛੋਟੀਆਂ ਨਹਿਰਾਂ ਬਣੀਆਂ ਹੁੰਦੀਆਂ ਸਨ ਤੇ ਨਹਾਉਣ ਲਈ ਵੀ ਬੱਚੇ ਨਹਿਰਾਂ ਵਿੱਚ ਚਲੇ ਜਾਂਦੇ ਸਨ ਉੱਥੇ ਕੋਈ ਇੰਨਾ ਰਿਸਕ ਵਾਲੀ ਗੱਲ ਨਹੀਂ ਸੀ ਉਦੋਂ ਨਹਿਰ ਵਿੱਚ ਛਾਲਾਂ ਮਾਰਦੇ ਰੇਤ ਵਿੱਚ ਲੇਟਦੇ ਰੇਤ ਵਿੱਚ ਵੀ ਲੇਟਣਾ ਚੰਗਾ ਲੱਗਦਾ ਸੀ ਕਹਿੰਦੇ ਸੀ ਬਾਅਦ ਚ ਜੇ ਰੇਤ ਚਿੰਬੜ ਵੀ ਗਈ ਬਾਅਦ ਚ ਆਪਾਂ ਆ ਕੇ ਇਸ਼ਨਾਨ ਕਰ ਲਾਂਗੇ ਠੀਕ ਹੋ ਜਾਵਾਂਗੇ ਤੰਦਰੁਸਤ ਹੋ ਜਾਵਾਂਗੇ ਰੇਤ ਵਿੱਚ ਲੇਟਣਾ ਫਿਰ ਨਹਿਰ ਵਿੱਚ ਛਾਲ ਮਾਰਨੀ ਕਿਉਂਕਿ ਪਹਿਲਾਂ ਰੇਤ ਵਿੱਚ ਲੇਟ ਜਾਣਾ ਫਿਰ ਨਹਿਰ ਵਿੱਚ ਛਾਲ ਮਾਰ ਕੇ ਨਹਾ ਵੀ ਲੈਣਾ ਸੱਟ ਫੇਟ ਸੱਟ ਫੇਟ ਮੀਨਸ ਜੇ ਕੋਈ ਮਾੜੀ ਮੋਟੀ ਸੱਟ ਲੱਗ ਜਾਣੀ ਕੌਣ ਪਰਵਾਹ ਕਰਦਾ ਬਿਮਾਰੀ ਨੇੜੇ ਤੇੜੇ ਨਹੀਂ ਸੀ ਉਦੋਂ ਬਿਮਾਰੀ ਵੀ ਨੇੜੇ ਤੇੜੇ ਨਹੀਂ ਸੀ ਹੁਣ ਅੱਜ ਕੱਲ੍ਹ ਤਾਂ ਜੇ ਕਹਿ ਦੋ ਕਿ ਬਾਹਰ ਜਾ ਕੇ ਮਿੱਟੀ ਵਿੱਚ ਲੇਟਣਾ ਕਹਿੰਦੇ ਪਤਾ ਨੀ ਕਿਹੜੀ ਸਕਿਨ ਐਲਰਜੀ ਹੋ ਜਾਏਗੀ ਕਿਉਂਕਿ ਹਰ ਪਾਸੇ ਪੋਲਿਊਟਡ ਹੋਇਆ ਹੋਇਆ ਵਾਤਾਵਰਨ ਉਦੋਂ ਪਹਿਲਾਂ ਕੀ ਸੀ ਖੁੱਲਾ ਡੁੱਲਾ ਮੌਸਮ ਸੀ ਇੰਨੇ ਵਾਹਨ ਨਹੀਂ ਸਨ ਇੰਨੀ ਆਵਾਜਾਈ ਨਹੀਂ ਸੀ ਇੰਨੀ ਪਾਪੂਲੇਸ਼ਨ ਨਹੀਂ ਸੀ ਖੁੱਲੇ ਡੁੱਲੇ ਮੌਸਮ ਵਾਤਾਵਰਨ ਸੁਗੰਧੇ ਹਰਿਆ ਭਰਿਆ ਵਾਤਾਵਰਨ ਉਹਦੇ ਵਿੱਚ ਉਹਨਾਂ ਨੂੰ ਨੱਚਣਾ ਟੱਪਣਾ ਕੁੱਦਣਾ ਔਰ ਪਾਣੀ ਵੀ ਸਵੱਛ ਦਰਿਆਵਾਂ ਦੇ ਨਹਿਰਾਂ ਦੇ ਪਾਣੀ ਵੀ ਕੀ ਸਨ ਬੇਟੇ ਸਵੱਛ ਸਨ ਜਿਹਦੇ ਵਿੱਚ ਨਹਾਉਣਾ ਉਹਨਾਂ ਨੂੰ ਚੰਗਾ ਲੱਗਦਾ ਹੁਣ ਅੱਜ ਕੱਲ੍ਹ ਤਾਂ ਦਰਿਆਵਾਂ ਦਾ ਪਾਣੀ ਵੀ ਗੰਦਲਾ ਹੋਇਆ ਹੈ ਉਹਦੇ ਚ ਲੋਕ ਹੈ ਜਿਹੜੇ ਆਪਣਾ ਕਚਰਾ ਕੁਚਰਾ ਜਿਹੜਾ ਘਰਾਂ ਦਾ ਗੰਦਾ ਪਾਣੀ ਸਭ ਜਾਂਦਾ ਹੈ ਨਦੀਆਂ ਨਾਲਿਆਂ ਦੇ ਵਿੱਚ ਉਹ ਸਾਫ਼ ਸਵੱਛ ਰਿਹਾ ਹੀ ਪਹਿਲਾਂ ਕੀ ਸੀ ਸਭ ਕੁਛ ਸਾਫ਼ ਸਵੱਛ ਸੀ ਇਸ ਕਰਕੇ ਰੇਤ ਤੇ ਲੇਟਣਾ ਨਹਿਰਾਂ ਵਿੱਚ ਨਹਾਉਣਾ ਉਹਨਾਂ ਨੂੰ ਚੰਗਾ ਲੱਗਦਾ ਸੀ ਤੇ ਬਿਮਾਰੀ ਕਿਤੇ ਨੇੜੇ ਨਹੀਂ ਸੀ ਕਿਉਂਕਿ ਖਾਣਾ ਵੀ ਸ਼ੁੱਧ ਸੀ ਘਰ ਦੇ ਦੁੱਧ ਦਹੀਂ ਮੱਖਣ ਨਾਲ ਪਲੇ ਹੋਏ ਸਨ ਅੱਜ ਕੱਲ੍ਹ ਜਿਹੜੇ ਫਾਸਟ ਫੂਡ ਨੇ ਸੋਚ ਵੀ ਉਦਾਂ ਦੀ ਕਰਦੀ ਸੋਚ ਵੀ ਕੀ ਸੀ ਉਦੋਂ ਨੇਕ ਤਾਂ ਤੁਸੀਂ ਨਵੀਂ ਪੁਰਾਣੀ ਤਹਿਜ਼ੀਬ ਤੇ ਸਾਰਾ ਪੜਿਆ ਸੋਚ ਵੀ ਨੇਕ ਸਾਦਗੀ ਸਵੱਛਤਾ ਉੱਚੇ ਵਿਚਾਰ ਇੱਕ ਦੂਜੇ ਦੇ ਮਦਦਗਾਰ ਜੇ ਦੋਸਤ ਮਿੱਤਰ ਇਕੱਠੇ ਖੇਡਦੇ ਨੇ ਕਿਸੇ ਨੂੰ ਐ ਟੋਰਚਰ ਨਹੀਂ ਕਰਨਾ ਗੁੱਸਾ ਤਾਂ ਕਿਤੇ ਨੇੜੇ ਹੀ ਨਹੀਂ ਸੀਗਾ ਅੱਜ ਕੱਲ੍ਹ ਦੇ ਬੱਚਿਆਂ ਦੇ ਗੁੱਸਾ ਇੱਥੇ ਭਰਿਆ ਹੋਇਆ ਥੋੜੀ ਜਿਹੀ ਵੀ ਗੱਲ ਕਰ ਨੱਕ ਤੇ ਗੁੱਸਾ ਭਰਿਆ ਹੋਇਆ ਕਿ ਬੱਚੇ ਗੁੱਸੇ ਵਾਲੇ ਹੀ ਬਹੁਤ ਹੈ ਅੱਜ ਕੱਲ੍ਹ ਦੇ ਬੱਚਿਆਂ ਦੀ ਗੱਲ ਕਰੀਏ ਨਾ ਆਪਾਂ ਜੇ ਸਰਵੇ ਕਰੀਏ ਤਾਂ ਪੇਰੈਂਟਸ ਵਿਚਾਰੇ ਡਰ ਕੇ ਕਿ ਜਿਵੇਂ ਤੂੰ ਬੇਟੇ ਕਹਿੰਦਾ ਉਵੇਂ ਮੈਂ ਤਾਂ ਚੱਲ ਡਰਦੇ ਆ ਵਿਚਾਰੇ ਪੇਰੈਂਟਸ ਕਿ ਐਵੇਂ ਬੱਚਾ ਫਰਸਟ੍ਰੇਟ ਹੋਰ ਜ਼ਿਆਦਾ ਨਾ ਹੋ ਜਾਵੇ ਪਤਾ ਨਹੀਂ ਕਿਹੜੀ ਫਰਸਟ੍ਰੇਸ਼ਨ ਬੱਚੇ ਕੱਢ ਕੇ ਗੁੱਸਾ ਵੀ ਦਿਖਾਉਂਦੇ ਪੇਰੈਂਟਸ ਵਿਚਾਰਿਆਂ ਨੂੰ ਪਰੇਸ਼ਾਨ ਵੀ ਕਰਦੇ ਤੇ ਇੱਕ ਟਾਈਮ 'ਚ ਆਪਣੇ ਪੇਰੈਂਟਸ ਨਾਲ ਸਾਂਝਾ ਕਰਕੇ ਦੇਖੋ ਉਹਨਾਂ ਦੇ ਵਿਚਾਰ ਤੁਹਾਨੂੰ ਮਿਲਣਗੇ ਤਾਂ ਉਹਨਾਂ ਨੇ ਕਦੇ ਗੁੱਸਾ ਥੋੜ੍ਹੀ ਕੀਤਾ ਵੱਡਿਆਂ ਦੀ ਵੀ ਰਿਸਪੈਕਟ ਹਰ ਰਿਸਪੋਂਸੀਬਿਲਟੀ ਵੀ ਸਮਝਣੀ ਇਹ ਲੇਖ ਪੜ੍ਹ ਕੇ ਸਾਡੀ ਕਿਤੇ ਨਾ ਕਿਤੇ ਲੈਸਨ ਇਹ ਲੇਖ ਪੜ੍ਹ ਕੇ ਕਿਤੇ ਨਾ ਕਿਤੇ ਤੁਸੀਂ ਸਟੂਡੈਂਟ ਲਾਈਫ ਦੇ ਵਿੱਚ ਨਾ ਆਪਣੀ ਜਿਹੜੀ ਜੀਵਨ ਜਾਂਚ ਹੈ ਨਾ ਸਹੀ ਕਰੋਗੇ ਇੰਪਰੂਵਮੈਂਟ ਆਏਗੀ ਤੁਹਾਡੀ ਜ਼ਿੰਦਗੀ ਜਿਉਣ ਚ ਜ਼ਿੰਦਗੀ ਜਿਉਣ ਦੇ ਤਰੀਕੇ ਵਿੱਚ ਨਹਿਰ ਵਿੱਚ ਛਾਲ ਮਾਰਦੇ ਰੇਤ ਵਿੱਚ ਲੇਟਦੇ ਫਿਰ ਨਹਿਰ ਵਿੱਚ ਛਾਲ ਮਾਰਦੇ ਸੱਟ ਫੇਟ ਬਿਮਾਰੀ ਨੇੜੇ ਤੇੜੇ ਨਹੀਂ ਸੀ ਜਿਉਂਦਾ ਜਾਗਦਾ ਪੂਰਾ ਘਰ ਹੁੰਦਾ ਘਰ ਕਿੰਨਾ ਨਾਲ ਹੁੰਦਾ ਚਲੋ ਦੱਸੋ ਘਰ ਇੱਟਾਂ ਜਾਂ ਵੱਟਿਆਂ ਦੇ ਬਣੇ ਹੋਏ ਕੋਠੇ ਨੂੰ ਕਹਿੰਦੇ ਨੇ ਘਰ ਕਿਹੜੀ ਥਾਂ ਹੈ ਜਿੱਥੇ ਜਿੱਥੇ ਇਨਸਾਨ ਰਹਿੰਦੇ ਨੇ ਜਿੱਥੇ ਮਨੁੱਖ ਦੀਆਂ ਪਿਆਰ ਸਦਰਾਂ ਪਲਦੀਆਂ ਨੇ ਘਰ ਹੈ ਮਕਾਨ ਹੈ ਉਹ ਤਾਂ ਮਕਾਨ ਹੋ ਗਿਆ ਦੇਖੋ ਘਰ ਤੇ ਮਕਾਨ ਵਿੱਚ ਕੀ ਫਰਕ ਹੈ ਜਿਹੜੀ ਬਿਲਡਿੰਗ ਹੈ ਉਹ ਮਕਾਨ ਹੈ ਘਰ ਕੀ ਹੈ ਜਿੱਥੇ ਮਨੁੱਖ ਦੇ ਜਜ਼ਬਾਤ ਪਲਦੇ ਨੇ ਮਨੁੱਖ ਦੀਆਂ ਸਦਰਾਂ ਉਮੰਗਾਂ ਜਿੱਥੇ ਸਾਰੀ ਦੁਨੀਆ ਗਾ ਕੇ ਰੋਜ਼ੀ ਰੋਟੀ ਕਮਾ ਕੇ ਘਰ ਮੁੜ ਬਸ ਆਉਣ ਨੂੰ ਦਿਲ ਕਰਦਾ ਹੈ ਗਏ ਹੋਏ ਕਿਤਨੇ ਪ੍ਰਦੇਸ਼ ਯਾਦ ਆਉਂਦੀ ਆਪਣੀ ਬੋਲੀ ਆਪਣਾ ਵੀ
जितने मर्जी चले जाओ, घर वर्गा सुकून नहीं है। जे बच्चे हिल स्टेशन से अपने पेरेंट्स ना घूमन भी जाते हैं, आखिर तक घर आके सुकून मिलता है। घर वर्गा सुकून कितने नहीं, घर वो थां है जिथे प्यार है, जिथे बुढ़ापे दे विच वेले समय नूं बिताउण दा मजा है, जिथे हर पल हर रिश्ता जिया जांदा है। घर का प्यार, प्रिंसीपल तेजा सिंह ने पूरा लेख लिखा हुआ है कि घर का प्यार जिन्हों नहीं ना मिलिया वो बेचारा इंसाना च थोड़ी आएगा। जिहड़ा इंसान घर के प्यार तो सखना है ना, वह सुभा करके चिड़चिड़ा है। जिन्हों घर का प्यार मिलिया उन्हें रिश्तों को जिउंदे भी रखे। ठीक है, की कहिंदा लेखक, जिउंदा जागदा पूरा घर हुंदा है। जदों कदी बेबे रिश्तेदारी विच गई हुंदी, हुण जाना तां पैंदा दुख सुख दे वेले, वड्डिआं ने जाना है ना दुख सुख वेले। कई बार बच्चे पढ़ाई च बिजी हुंदे, पेरेंट्स लैके भी नहीं जांदे कि नहीं तुसीं बेटे तुहाडा इत्थे काम नहीं है, असीं जाया ही है, कोई खुशी दा मौका है, कोई दुख दी घड़ी है। ਕਹਿੰਦਾ ਜਦੋਂ ਬੇਬੇ ਰਿਸ਼ਤੇਦਾਰੀ ਵਿੱਚ ਗਈ ਹੁੰਦੀ ਤਾਂ ਦੋ ਦਿਨ ਦੋ ਚਾਰ ਦਿਨ ਨਾ ਆਉਂਦੀ ਤਾਂ ਅਸੀਂ ਚੁੱਪ ਚਾਪ ਗੁੰਮ ਸੁੰਮ ਜੇ ਫਿਰਦੇ ਰਹਿੰਦੇ। ਇਹਦਾ ਮਤਲਬ ਮਾਂ ਨਾਲ ਹੀ ਘਰ ਵਿੱਚ ਰੌਣਕ ਹੈ। ਜਿਸ ਘਰ ਵਿੱਚ ਮਾਂ ਨਹੀਂ ਹੈ ਹਨੇਰ ਹੈ। ਮਾਂ ਨੇ ਘਰ ਨੂੰ ਸਾਰਾ ਮੈਨੇਜ ਕਰਨਾ, ਮਾਂ ਨੇ ਖਾਣਾ ਬਣਾਉਣਾ, ਬੱਚਿਆਂ ਦੀ ਦੇਖ ਰੇਖ ਕਰਨੀ, ਬੱਚਿਆਂ ਦੀ ਹਰ ਚੀਜ਼। ਮਾਂ ਤਾਂ ਮਨ ਦੀਆਂ ਬੁੱਝਦੀ ਹੈ, ਮਾਂ ਹੈ ਜਿਹੜੀ ਉਹ ਦਿਲ ਦੀਆਂ ਬੁੱਝਦੀ ਬੱਚਿਆਂ ਦੀ। ਹਾਂ, ਬੱਚੇ ਅੱਗੋਂ ਪਤਾ ਨੀ ਕਿਉਂ ਭੁੱਲ ਜਾਂਦੇ ਨੇ। ਮਾਪੇ ਕਦੇ ਕੁਮਾਪੇ ਨਹੀਂ ਬਣਦੇ, ਜਿਹੜੇ ਬੱਚੇ ਨੇ ਪੁੱਤਰ ਕਪੁੱਤਰ ਕਹਿੰਦੇ ਬਣ ਜਾਂਦੇ, ਪਰ ਮਾਪੇ ਕੁਮਾਪੇ ਨਹੀਂ ਬਣਦੇ। ਕਹਿੰਦਾ ਅਸੀਂ ਗੁੰਮ ਸੁੰਝੇ ਫਿਰਦੇ ਜਦੋਂ ਮਾਂ ਘਰ ਚ ਨਹੀਂ ਹੁੰਦੀ, ਇੱਧਰ ਉੱਧਰ ਦੇਖਦੇ। ਜਦੋਂ ਮਾਂ ਦੋ ਚਾਰ ਦਿਨ ਲਈ, ਬੇਬੇ ਦੋ ਚਾਰ ਦਿਨ ਲਈ ਰਿਸ਼ਤੇਦਾਰਾਂ ਦੇ ਗਈ ਹੁੰਦੀ, ਆਪਸ ਵਿੱਚ ਗੱਲ ਕਰਦੀ ਵੀ ਚੰਗੀ ਨਾ ਲੱਗਦੀ। ਬਾਪੂ ਦਾ ਸੁਭਾਅ ਸਖਤ ਸੀ, ਤੁਹਾਨੂੰ ਪਤਾ ਹੀ ਹੈ, ਜਿਹੜਾ ਘਰ ਦਾ ਹੈਡ ਹੈ ਉਹਦਾ ਰੋਬ ਦਾ ਵਾਲਾ ਹੁੰਦਾ ਪਰਸਨੈਲਿਟੀ। ਸਾਰੇ ਬੱਚੇ ਤੁਸੀਂ ਵੀ ਦੇਖਦੇ ਹੋਗੇ ਕਿ ਜਦੋਂ ਪਾਪਾ ਦੇ ਆਉਣ ਦਾ ਟਾਈਮ ਹੁੰਦਾ, ਫਾਦਰ ਦੇ ਆਉਣ ਦਾ, ਤੁਸੀਂ ਚੁੱਪ ਹੋ ਜਾਂਦੇ ਹੋ, ਔਰ ਸਾਰਾ ਗੁੱਸਾ ਗਿਲਾ ਵੀ ਮੰਮਾ ਨਾਲ ਹੀ ਕਰਦੇ ਹੋ, ਆਪਣੇ ਮਦਰ ਨਾਲ ਹੀ। ਕੋਈ ਡਿਮਾਂਡ ਪੂਰੀ ਕਰਵਾਉਣੀ ਮਦਰ ਨਾਲ, ਗੁੱਸਾ ਵੀ ਕਰਨਾ ਮਦਰ ਨਾਲ। ਜੇ ਤੁਹਾਡੀ ਕੋਈ ਡਿਮਾਂਡ ਪੂਰੀ ਨਹੀਂ ਹੋਣੀ, ਤੁਸੀਂ ਖਾਣਾ ਨਾ ਖਾਣ ਦੀ ਜ਼ਿੱਦ ਵੀ ਕਰਨੀ ਹੈ ਤਾਂ ਮਦਰ ਦੇ ਨਾਲ। ਪਰ ਫਾਦਰ ਦੇ ਆਉਂਦੇ ਆ ਲਿਸਨ, ਪਿਤਾ ਜੀ ਦੇ ਆਉਂਦੇ ਆ ਸਾਰੇ ਸ਼ਾਂਤ, ਸਾਰੇ ਚੁੱਪ। ਪਰ ਉਹ ਖਿਆਲ ਰੱਖਦਾ, ਲਿਸਨ, ਬਾਪੂ ਦਾ ਸੁਭਾਅ ਸਖਤ ਸੀ। ਇਹ ਲੇਖਕ ਆਪਣਾ ਤਜਰਬਾ ਸਾਂਝਾ ਕਰ ਰਿਹਾ। ਬੇਬੇ ਦਾ ਲਿੰਗ ਬਦਲੋ ਕੀ ਹੋਇਆ ਬੇਟੇ, ਲਿੰਗ ਬਦਲੋ, ਪਿਤਾ ਦਾ ਮਾਤਾ, ਠੀਕ ਹੈ, ਬਾਪੂ ਦਾ ਬੇਬੇ ਜਾਂ ਅੰਮਾ, ਅੰਮਾ ਵੀ ਕਹਿੰਦੇ ਆ, ਠੀਕ ਹੈ। ਕਹਿੰਦੇ ਬਾਪੂ ਦਾ ਸੁਭਾਅ ਸਖਤ ਸੀ, ਪਰ ਖਿਆਲ ਰੱਖਦਾ ਕਿ ਜਦੋਂ ਇਹਨਾਂ ਦੀ ਮਾਂ ਘਰ ਨਾ ਹੋਵੇ ਤਾਂ ਬੱਚੇ ਝਿੜਕਣੇ ਨਹੀਂ। ਦੇਖੋ, ਪਿਤਾ ਨੂੰ ਇਹ ਵੀ ਖਿਆਲ ਰਹਿੰਦਾ ਕਿ ਮਾਂ ਘਰ ਨਹੀਂ ਹੈ ਤੇ ਮੈਂ ਝਿੜਕਣਾ ਨਹੀਂ ਬੱਚਿਆਂ ਨੂੰ, ਨਹੀਂ ਤਾਂ ਬੱਚੇ ਜ਼ਿਆਦਾ ਮਹਿਸੂਸ ਕਰਨਗੇ। ਕਹਿੰਦਾ ਪਿਤਾ ਜੀ ਇਸ ਗੱਲ ਦਾ ਧਿਆਨ ਰੱਖ ਲੈਂਦੇ ਬੱਚਿਆਂ ਦੀਆਂ ਭਾਵਨਾਵਾਂ ਦਾ, ਕਿਹੜੀਆਂ ਭਾਵਨਾਵਾਂ ਦਾ ਖਿਆਲ ਕਰਦੇ ਕਿ ਜਦੋਂ ਬੇਬੇ ਜੀ ਘਰ ਨਹੀਂ ਹੈ ਤਾਂ ਬੱਚਿਆਂ ਨੂੰ ਗੁੱਸਾ ਨਹੀਂ ਕਰਨਾ, ਕਿਉਂਕਿ ਫਿਰ ਰੋਣੋ ਨਹੀਂ ਹਟਣਗੇ। ਆਫਟਰਲ ਬੱਚੇ ਨੇ ਨਾ ਜਿਹੜਾ ਬਚਪਨ ਹੈ, ਜੇ ਬੱਚਿਆਂ ਨੂੰ ਮੈਂ ਮਦਰ ਦੀ ਐਬਸੈਂਸ ਦੇ ਵਿੱਚ ਝਿੜਕ ਦਿੱਤਾ ਤਾਂ ਬੱਚੇ ਇਹੋ ਜਿਹੇ ਸੈਂਸਿਟਿਵ ਨੇ ਕਿ ਰੋਣੋ ਚੁੱਪ ਨਹੀਂ ਕਰਨੇ, ਫਿਰ ਕਿੱਦਾਂ ਸੰਭਾਲਾਂਗੇ ਇਹਨੂੰ। ਜਦੋਂ ਕਦੀ ਵਿਹਲੇ ਸਿਰ ਬੇਬੇ ਸਾਡੇ ਲਈ ਨਵੇਂ ਕੱਪੜੇ ਨਾ ਖਰੀਦ ਸਕਦੀ ਜਾਂ ਵਿਹਲੇ ਸਿਰ ਕਿਤਾਬਾਂ ਕਾਪੀਆਂ ਵਾਸਤੇ ਪੈਸੇ ਨਾ ਹੁੰਦੇ ਤਾਂ ਉਦੋਂ ਰੋਂਦੀ ਜਦੋਂ ਅਸੀਂ ਸਕੂਲ ਚਲੇ ਜਾਂਦੇ। ਇਹੋ ਜਿਹੇ ਮੌਕਿਆਂ ਤੇ ਉਹ ਸਾਡੇ ਨਾਨਕੇ ਜਾ ਪੁੱਜਦੀ। ਮਾਮੇ ਚੰਗੇ ਵਾਹੀਕਾਰ ਸਨ, ਵਾਹੀਕਾਰ ਨਹੀਂ ਜ਼ਮੀਨਾਂ ਵਾਲੇ ਸਨ, ਜ਼ਮੀਨਾਂ ਦੇ ਮਾਲਕ ਸਨ, ਜ਼ਮੀਨ ਵਾਹੁੰਦੇ ਸਨ, ਤੇ ਦੋਹਾਂ ਕੋਲ 50 acres ਜ਼ਮੀਨ ਸੀ। ਮਨਮਾ ਕੁਸ਼ਚਨ ਨੋਟ ਕਰ ਲਓ, ਉੱਥੋਂ ਕਦੀ ਖਾਲੀ ਮੁੜਨ ਦਾ ਤਾਂ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ, ਜਿੱਥੇ ਮਾਮੇ ਇੰਨੇ ਸੋਲਿਡ ਸਾਮੀ ਹੋਏ ਕਿ ਇੰਨੇ ਤਕੜੇ ਜ਼ਮੀਨਦਾਰ ਹੋਣ। ਤਾਂ ਉੱਥੇ ਮਾਮਿਆਂ ਨੇ ਤਾਂ ਜਦੋਂ ਵੀ ਬੇਬੇ ਜਾਂਦੀ ਉਹਨੂੰ ਲੱਦ ਕੇ ਭੇਜਦੇ ਸਨ ਚੀਜ਼ਾਂ ਦੇ।
ਦੁੱਧ ਹਟੀ ਮੱਝ ਜਾਂ ਗਾਂ ਲੈ ਜਾਂਦੇ ਤੇ ਤਾਜ਼ੀ ਸੂਈ ਛੱਡ ਜਾਂਦੇ, ਘਿਓ ਦਿੰਦੇ ਖੋਇਆ ਦਿੰਦੇ। ਕਹਿੰਦੇ ਜਦੋਂ ਵੀ ਬੇਬੇ ਜਾਂਦੀ ਉਹਨੂੰ ਘਿਓ ਦਿੰਦੇ ਖੋਇਆ ਦਿੰਦੇ, ਘੋੜੀ ਉੱਪਰ ਝੂਟੇ ਦਿੰਦੇ। ਹੋਰ ਸੁਰ ਕਿਉਂ ਜਾ ਹੋਇਆ ਕਰਦਾ ਹੈ? ਕਹਿੰਦਾ ਹੋਰ ਇਸ ਤੋਂ ਬਾਅਦ ਸਵਰ ਕਿਉਂ ਜਾ ਹੋਏਗਾ? ਕਲੀਅਰ ਹੈ ਬੇਟੇ? ਇੱਥੋਂ ਤੱਕ ਆਪਾਂ ਰੀਡਿੰਗ ਕਰ ਲਈ ਹੈ, ਬਾਕੀ ਆਪਾਂ ਕੱਲ ਦੀ ਕਲਾਸ ਕਰਾਂਗੇ। ਹੁਣ ਮੁਹਾਵਰੇ ਦੇਖੋ, ਐੜਾ ਭਾਗ ਜਿਹੜੇ ਕੱਲ ਦੇ ਟੈਸਟ ਆਣੇ ਹਨ, ਨੋਟ ਕਰੋ ਬੇਟੇ। ਪੇਜ ਨੰਬਰ 200 ਪੇਜ। ਅੱਖਾਂ ਅੱਗੇ ਹਨੇਰਾ ਆ ਜਾਣਾ, ਸੇਮ ਹੈ ਅੱਖਾਂ ਅੱਗੇ ਸਰੋਂ ਫੁੱਲੀ। ਅੱਖਾਂ ਅੱਗੇ ਹਨੇਰਾ ਆਉਣਾ ਜਾਂ ਅੱਖਾਂ ਅੱਗੇ ਸਰੋਂ ਫੁੱਲੀ, ਸੇਮ ਮੀਨਿੰਗ ਘਬਰਾ ਜਾਣਾ। ਬੇਟੇ ਆਲਰੇਡੀ ਤੁਸੀਂ ਕੀਤਾ ਸੀ, ਅੱਖਾਂ ਅੱਗੇ ਸਰੋਂ ਫੁੱਲੀ ਤੇ ਅੱਖਾਂ ਅੱਗੇ ਹਨੇਰਾ ਆ ਜਾਣਾ, ਸੇਮ ਮੀਨਿੰਗ। ਹੁਣ ਦੋ ਮੁਹਾਵਰੇ ਸੇਮ ਹੋ ਗਏ, ਅੱਖਾਂ ਅੱਗੇ ਹਨੇਰਾ ਆ ਜਾਣਾ, ਅੱਖਾਂ ਅੱਗੇ ਸਰੋਂ ਫੁੱਲੀ। ਅੱਗ ਵਰਨੀ ਬਹੁਤ ਗਰਮੀ ਪੈਣੀ, ਮਈ ਜੂਨ ਦੇ ਮਹੀਨੇ ਅੱਗ ਵਰਦੀ ਹੈ। ਅੱਗ ਵਰਨੀ ਬਹੁਤ ਗਰਮੀ ਪੈਣੀ, ਪਰ ਜੇ ਹੁੰਦਾ ਅੱਗ ਬਗੁੱਲਾ ਹੋਣਾ ਬਹੁਤ ਗੁੱਸੇ, ਅੱਗ ਬਗੁੱਲਾ ਹੋਣਾ ਬਹੁਤ ਗੁੱਸੇ ਵਾਲਾ। ਅੱਗ ਨਾਲ ਖੇਡਣਾ ਜਾਨ ਨੂੰ ਖਤਰੇ ਵਿੱਚ ਪਾਉਣਾ, ਠੀਕ ਹੈ, ਕਲੀਅਰ। ਅੱਗ ਨਾਲ ਖੇਡਣਾ ਜਾਨ ਨੂੰ ਖਤਰੇ ਵਿੱਚ ਪਾਉਣਾ, ਜਾਨ ਦੀ ਪਰਵਾਹ ਨਾ ਕਰਨੀ, ਇਹ ਅੱਗ ਨਾਲ ਰਿਲੇਟਡ ਨੇ। ਅੱਗ ਵਰਨੀ ਬਹੁਤ ਗਰਮੀ ਪੈਣੀ ਤੇ ਅੱਗ ਦੇ ਭਾਅ ਹੋਣਾ, ਅੱਗ ਦੇ ਭਾਅ ਨਾ ਬਹੁਤ ਮਹਿੰਗਾਈ ਹੋਣਾ। ਅੱਗੇ ਬੇਟੇ ਨੈਕਸਟ ਹੈ ਅੱਗ ਲਾਉਣੀ, ਭੜਕਾਉਣਾ, ਕਿਸੇ ਨੂੰ ਭੜਕਾਉਣਾ, ਕਿਸੇ ਦਾ ਨੁਕਸਾਨ ਕਰਨਾ। ਅੱਗ ਲਾਉਣੀ ਨੁਕਸਾਨ ਕਰਨਾ ਜਾਂ ਭੜਕਾਉਣਾ, ਕਿਸੇ ਦੇ ਵਿਰੁੱਧ ਕਿਸੇ ਨੂੰ, ਕਿਸੇ ਦੇ ਖਿਲਾਫ਼ ਕਿਸੇ ਨੂੰ ਭੜਕਾਉਣਾ। ਜਿਵੇਂ ਸ਼ਰੀਕ ਨੇ ਇੱਕ ਦੂਜੇ ਨੂੰ ਅੱਗ ਲਾ ਦਿੰਦੇ ਨੇ ਕਿ ਤੂੰ ਕਿਉਂ ਚੁੱਪ ਕਰਕੇ ਬੈਠਾ, ਤੇਰਾ ਚਾਚਾ ਤੇਰੇ ਵਿਰੁੱਧ ਅਦਾਲਤ ਵਿੱਚ ਖੜਾ ਹੋ ਗਿਆ। ਨੈਕਸਟ ਹੈ ਅੱਗ ਵਿੱਚ ਛਾਲ ਮਾਰਨਾ, ਸੇਮ ਹੈ ਅੱਗ ਨਾਲ ਖੇਡਣਾ। ਅੱਗ ਵਿੱਚ ਛਾਲ ਮਾਰਨੀ ਤੇ ਅੱਗ ਨਾਲ ਖੇਡਣਾ, ਸੇਮ ਮੀਨਿੰਗ ਖਤਰਾ ਮੁੱਲ ਲੈਣਾ। ਨੈਕਸਟ ਬੇਟੇ ਆਪਣੇ ਪੈਰੀ ਆਪ ਪਹਾੜਾ ਮਾਰਨਾ, ਆਪਣਾ ਨੁਕਸਾਨ ਆਪ ਕਰਨਾ। ਹੁਣ ਇੰਨਾ ਅੱਛਾ ਵਪਾਰ ਚੱਲ ਰਿਹਾ ਹੈ, ਨੌਕਰ ਹੈ ਜਿਹੜਾ ਜਿਹਦੇ ਸਿਰ ਤੇ ਸਾਰਾ ਵਪਾਰ ਚੜਿਆ ਹੈ, ਉਹ ਇਮਾਨਦਾਰ ਹੈ, ਉਹਦੇ ਨਾਲ ਵਿਗਾੜ ਕੇ ਤਾਂ ਆਪਣੇ ਪੈਰੀ ਆਪ ਪਹਾੜਾ ਮਾਰਨ ਵਾਲੀ ਗੱਲ ਹੈ। ਚੰਗੀ ਆਮਦਨ ਤੋਂ ਹੱਥ ਹੀ ਧੋਣੇ, ਠੀਕ ਹੈ। ਨੈਕਸਟ ਆਟੇ ਵਿੱਚ ਲੂਣ ਬਹੁਤ ਘੱਟ ਗਿਣਤੀ, ਅੱਜ ਦੇ ਜ਼ਮਾਨੇ ਵਿੱਚ ਇਮਾਨਦਾਰ ਲੋਕਾਂ ਦੀ ਗਿਣਤੀ ਆਟੇ ਵਿੱਚ ਲੂਣ ਦੇ ਬਰਾਬਰ ਹੈ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸਿਆਣੇ ਬੱਚਿਆਂ ਦੀ ਗਿਣਤੀ ਆਟੇ ਵਿੱਚ ਲੂਣ ਦੇ ਹੈ, ਜਿਹੜੇ ਸੰਸਕਾਰੀ ਬੱਚੇ ਨੇ, ਜਿਹੜੇ ਸਤਿਕਾਰ ਕਰਦੇ ਵੱਡਿਆਂ ਨੂੰ, ਆਟੇ ਵਿੱਚ ਲੂਣ ਦੇ ਬਰਾਬਰ ਹੈ। ਆਟੇ ਵਿੱਚ ਲੂਣ ਬਹੁਤ ਘੱਟ ਗਿਣਤੀ, ਇਸ ਤੋਂ ਉੱਪਰ ਵਾਲਾ ਮੁਹਾਵਰਾ ਹੈ ਅਕਲ ਗਿੱਟਿਆਂ ਵਿੱਚ ਹੋਣੀ, ਸੇਮ ਅਕਲ ਤੇ ਪਰਦਾ ਪੈਣਾ, ਠੀਕ ਹੈ, ਅਕਲ ਤੇ ਪੱਥਰ ਪੈਣੇ। ਹੁਣ ਤਿੰਨ ਮੁਹਾਵਰੇ ਹੈ, ਅਕਲ ਤੇ ਪੱਥਰ ਪੈਣੇ, ਅਕਲ ਗਿੱਟਿਆਂ ਵਿੱਚ ਹੋਣੀ, ਅਕਲ ਤੇ ਪਰਦਾ ਪੈਣਾ। ਕੀ ਹੈ ਬੇਟੇ? ਮੱਤ ਮਾਰੀ ਜਾਣੀ, ਅਕਲ ਤੇ ਪਰਦਾ ਪੈਣਾ, ਅਕਲ ਗਿੱਟਿਆਂ ਵਿੱਚ ਹੋਣੀ, ਤੇ ਅਗਲਾ ਕਿਹੜਾ? ਅਕਲ ਤੇ ਪੱਥਰ ਪੈਣਾ। ਨੈਕਸਟ ਅੱਕੀ ਪਲਾਈ ਹੱਥ ਮਾਰਨੇ, ਅੱਕੀ ਪਲਾਈ ਆਪਾਂ ਨੇ ਆਸਰਾ ਭਾਲਣਾ, ਅੱਕੀ ਪਲਾਈ ਹੱਥ ਮਾਰਨੇ ਆਸਰਾ ਭਾਲਣਾ। ਦੇਸ਼ ਦੀ ਵੰਡ ਸਮੇਂ ਦੇਸ਼ ਤੋਂ ਪਾਕਿਸਤਾਨ ਤੋਂ ਉੱਜੜ ਕੇ ਆਏ ਲੋਕਾਂ ਨੂੰ ਬੜੇ ਟਿਕਾਣੇ ਦੇ ਲਈ, ਨੌਕਰੀ ਦੇ ਲਈ ਅੱਕੀ ਪਲਾਈ ਹੱਥ ਮਾਰਨੇ, ਅੱਕੀ ਪਲਾਈ ਹੱਥ ਮਾਰਨੇ ਪਏ, ਆਸਰਾ ਭਾਲਣਾ ਪਿਆ, ਠੀਕ ਹੈ ਬੇਟੇ। ਨੈਕਸਟ ਅਸਮਾਨ ਦੇ ਤਾਰੇ ਤੋੜਨਾ, ਫੋਕੀਆਂ ਸ਼ੇਖੀਆਂ ਮਾਰਨੀਆਂ, ਅਸਮਾਨ ਦੇ ਤਾਰੇ ਤੋੜਨਾ, ਫੋਕੀਆਂ ਸ਼ੇਖੀਆਂ ਮਾਰਨੀਆਂ। ਅਸਮਾਨ ਨਾਲ ਗੱਲਾਂ ਕਰਨੀਆਂ ਵੀ ਸੇਮ, ਠੀਕ ਹੈ ਬੱਚੇ, ਅਸਮਾਨ ਨਾਲ ਗੱਲਾਂ ਕਰਨੀਆਂ, ਅਸਮਾਨ ਦੇ ਤਾਰੇ ਤੋੜਨੇ। ਹੁਣ ਕੱਲ ਦੇ ਟੈਸਟ ਵਿੱਚ ਇਹ ਪੂਰਾ ਪੇਜ ਮੁਹਾਵਰੇ ਦਾ ਆਉਣਾ ਹੈ, ਇਹਨੂੰ ਅੱਛੀ ਤਰ੍ਹਾਂ ਕਰਨਾ ਹੈ। 33 ਤੋਂ 50 ਤੱਕ। ਨੈਕਸਟ ਅਸਮਾਨ ਨੂੰ ਟਾਕੀ ਲਾਉਣੀ ਵੀ ਸੇਮ, ਅਸਮਾਨ ਨੂੰ ਟਾਕੀ ਲਾਉਣੀ, ਅਸਮਾਨ ਨਾਲ ਗੱਲਾਂ ਕਰਨੀਆਂ, ਅਸਮਾਨ ਦੇ ਤਾਰੇ ਤੋੜਨੇ।
ਬੜਾ ਮਾਰ ਦਿੱਤਾ ਅਸਮਾਨ ਨੂੰ ਛੂਣਾ ਬਹੁਤ ਉੱਚਾ ਚੜ੍ਹਨਾ ਅੱਜ ਕੱਲ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਅਸਮਾਨ ਨੂੰ ਛੂ ਰਹੀਆਂ ਨੇ ਇਹ ਕਹਿੰਦੇ ਹੁੰਦੇ ਅਸਮਾਨ ਨੂੰ ਛੂਣਾ ਬਹੁਤ ਜ਼ਿਆਦਾ ਮਹਿੰਗੀ ਹੋ ਜਾਣੀ ਚੀਜ਼ ਬਹੁਤ ਉੱਚਾ ਜਾਣਾ ਰੇਟ ਕੀਮਤਾਂ ਨੈਕਸਟ ਅੰਨੇ ਹੱਥ ਬਟੇਰਾ ਆਉਣਾ ਅੰਨਾ ਵਿਅਕਤੀ ਵੀ ਜਿਹੜਾ ਗਿਆਨ ਤੋਂ ਸੱਖਣਾ ਉਹਨੂੰ ਕੋਈ ਚੰਗੀ ਚੀਜ਼ ਮਿਲ ਜਾਣੀ ਅੰਨੇ ਹੱਥ ਬਟੇਰਾ ਆਉਣਾ ਅਯੋਗ ਵਿਅਕਤੀ ਨੂੰ ਕੋਈ ਚੰਗੀ ਚੀਜ਼ ਮਿਲ ਜਾਣੀ ਨੈਕਸਟ ਆ ਖੁੱਚੀ ਨਾ ਕਰਨੀ ਸ਼ਰਮਿੰਦਾ ਹੋਣਾ ਉਹਨੇ ਗਲਤੀ ਕੀਤੀ ਗਲਤੀ ਤੋਂ ਬਾਅਦ ਆਪਣੇ ਪਿਤਾ ਜੀ ਅੱਗੇ ਖੁੱਚੀ ਕਰਕੇ ਗੱਲ ਨਾ ਕਰ ਸਕਿਆ ਅੱਖ ਲੱਗਣੀ ਆਪਾਂ ਕਰ ਚੁੱਕੇ ਹਾਂ ਨੀਂਦ ਆ ਜਾਣੀ ਅੱਖ ਬਚਾਉਣੀ ਅੱਖ ਬਚਾਉਣੀ ਬੇਟੇ ਬੋਲੋ ਚੁੱਪ ਚਾਪ ਕਿਸ ਕੇ ਜਾਣਾ ਠੀਕ ਹੈ ਅੱਖ ਬਚਾਉਣੀ ਵੀ ਸਾਹਮਣੇ ਨਾ ਆਉਣਾ ਯਾ ਚੁੱਪ ਚਾਪ ਨਿਕਲ ਜਾਣਾ ਅੱਖਾਂ ਖੁੱਲੀਆਂ ਹੋਸ਼ ਆਉਣੀ ਨੁਕਸਾਨ ਕਰਨ ਤੋਂ ਬਾਅਦ ਹੀ ਇਨਸਾਨ ਦੀਆਂ ਅੱਖਾਂ ਖੁੱਲਦੀਆਂ ਹਨ ਅੱਖਾਂ ਤੇ ਪੱਟੀ ਬੱਜਣੀ ਸੇਮ ਅਕਲ ਤੇ ਪਰਦਾ ਪੈਣਾ ਅੱਖਾਂ ਤੇ ਪੱਟੀ ਬੱਜਣੀ ਮੱਤ ਮਾਰੀ ਜਾਣੀ ਅਕਲ ਤੇ ਪਰਦਾ ਪੈਣਾ ਅਕਲ ਗਿੱਟਿਆਂ ਵਿੱਚ ਹੋਣੀ ਅਕਲ ਤੇ ਪੱਥਰ ਪੈਣੇ ਸੇਮ ਅੱਖਾਂ ਤੇ ਪੱਟੀ ਬੱਜੀ ਹੋਣੀ ਅੱਖਾਂ ਵਿੱਚ ਰੜਕਣਾ ਬੁਰਾ ਲੱਗਣਾ ਜਿਹੜੇ ਬੱਚੇ ਵੱਡਿਆਂ ਦਾ ਸਤਿਕਾਰ ਨਹੀਂ ਕਰਦੇ ਫਿਰ ਵੱਡਿਆਂ ਦੀਆਂ ਅੱਖਾਂ ਵਿੱਚ ਹੀ ਰੜਕਣਗੇ ਜਿਹੜੇ ਜ਼ਿਆਦਾ ਬੋਲਦੇ ਨੇ ਜਿਹੜੇ ਇਨਡਿਸਿਪਲਿਨ ਕ੍ਰੀਏਟ ਕਰਦੇ ਨੇ ਬਹੁਤ ਸਾਰਿਆਂ ਦੀਆਂ ਅੱਖਾਂ ਵਿੱਚ ਰੜਕਦੇ ਹਨ ਲਾਸਟ ਹੈ ਅੱਖਾਂ ਭਰ ਆਉਣੀਆਂ ਅਥਰੂ ਆ ਜਾਣੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸੁਣ ਕੇ ਸਾਰਿਆਂ ਦੀਆਂ ਅੱਖਾਂ ਭਰ ਗਈਆਂ ਪੰਜਾ ਸਾਹਿਬ ਦਾ ਸੱਕਾ ਸੁਣ ਕੇ ਨਨਕਾਣਾ ਸਾਹਿਬ ਦਾ ਸਾਕਾ ਸੁਣ ਕੇ ਜਲਿਆਂ ਵਾਲੇ ਬਾਗ ਦਾ ਸਾਕਾ ਸੁਣ ਕੇ ਸਭ ਦੀਆਂ ਅੱਖਾਂ ਭਰ ਗਈਆਂ ਕਲੀਅਰ ਹੈ ਬੇਟੇ ਇਹ ਤੁਸੀਂ ਹੁਣ ਅੱਛੀ ਤਰ੍ਹਾਂ ਰਿਵਾਈਜ਼ ਕਰ ਲੈਣਾ ਨਵੀਂ ਪੁਰਾਣੀ ਤਹਿਜ਼ੀਬ ਕਵਿਤਾ ਅੱਛੀ ਤਰ੍ਹਾਂ ਰਿਵਾਈਜ਼ ਕਰਨੀ ਹੈ